ਕੌਮੀ ਅਸੈਂਬਲੀ ਜਿੱਥੇ ਲੋਕਾਈ ਦੇ ਮੁੱਢਲੇ ਮਸਲਿਆਂ ਦੀ ਗੱਲ ਹੋਣੀ ਚਾਹੀਦੀ ਹੈ। ਇੰਝ ਲੱਗਦਾ ਹੈ ਜਿਵੇਂ ਉਹ ਸਿਆਸੀ ਜਮਾਤਾਂ ਲਈ ਸ਼ੁਗਲ ਮੇਲੇ ਦੀ ਥਾਂ ਜਾਂ ਕੋਈ ਕਾਮੇਡੀ ਸਰਕਸ ਹੈ। ਇੱਕ ਦੂਜੇ ਨੂੰ ਟਿਚਕਰਾਂ ਅਤੇ ਜੁਗਤਾਂ ਤੋਂ ਵਕਤ ਜਿਵੇਂ ਕੋਈ ਕੰਮ ਬਚਿਆ ਹੀ ਨਹੀਂ। ਸਰ ਇਹ ਕ੍ਰਿਕਟ ਟੀਮ ਕੋ ਕਿਆ ਹੋਇਆ ਹੈ? ਇਹ ਅਮਰੀਕਾ ਸੇ ਵੀ ਹਾਰ ਗਏ, ਇਹ ਇੰਡੀਆ ਸੇ ਵੀ ਹਾਰ ਗਏ। ਤੋ ਬਾਬਰ ਆਜ਼ਮ ਕੋ ਆਪਣੇ ਹੀ ਕਿਸੀ ਸੀਨੀਅਰ ਕ੍ਰਿਕਟਰ ਸੇ ਸਬਕ ਲੇਤੇ ਹੋਏ ਹਾਰਨੇ ਕੇ ਬਾਅਦ ਇੱਕ ਜਲਸਾ ਰੱਖੇ ਔਰ ਉਸਮੇ ਕਾਗਜ਼ ਲੈ ਰਹੇ, ਬੋਲਾ ਦੇਖੋ ਇਹ ਮੇਰੇ ਖਿਲਾਫ ਸਾਜ਼ਿਸ਼ ਹੋ ਗਈ, ਇਸ ਤੇ ਕੋਈ ਕੁਛ ਨਹੀਂ ਕਰੇ। ਲੁਕਾਈ ਦੇ ਕਰੋੜਾਂ ਰੁਪਈਏ ਬਦਲੇ ਕੌਮੀ ਅਸੈਂਬਲੀ ਦਾ ਜਿਹੜਾ ਅਜਲਾਸ ਕਰਵਾਇਆ ਜਾਂਦਾ ਹੈ ਉਹਦੇ 'ਚ ਸ਼ਾਇਦ ਹੀ ਕੋਈ ਮੁੱਢਲੇ ਮਸਲੇ ਜ਼ੇਰੇ ਬਹਿਸ ਆਏ ਹੋਣ। ਹੁਣ ਤਾਂ ਇੰਝ ਲੱਗਦਾ ਹੈ ਜਿਵੇਂ ਅਸੈਂਬਲੀ ਨਾ ਹੋਈ ਸਟੇਜ ਡਰਾਮਾ ਜਾਂ ਥੀਏਟਰ ਹੋਇਆ ਜਿੱਥੇ ਇੱਕ ਦੂਜੇ ਨੂੰ ਜੁਗਤਾਂ ਰਾਹੀਂ ਨੀਵਾਂ ਕਰਨ ਦਾ ਮੁਕਾਬਲਾ ਜਾਰੀ ਹੈ। ਖਾਜਾ ਸਾਹਿਬ ਹਮ ਆਵਾਮ ਕੇ ਵੋਟ ਲੈ ਕੇ ਆਤੇ ਹਮ ਕੇ ਨਹੀਂ ਆਤੇ, ਫਾਦਾਤ ਕੇ ਤਹਫੁਜ ਕੇ ਲੀਏ ਪੈਂਤਰੇ ਬਦਲਤੇ ਹੈ, ਰੰਗ ਬਦਲਤੇ ਹੈ, ਤਰਲੇ ਕਰਤੇ ਹੈ, ਪਾਉਂ ਪੜਤੇ ਹੈ, ਬਾਪ ਬਣਾਤੇ ਹੈ, ਯੇ ਆਪਣੀ ਅਸਲੀਅਤ ਆਪਣਾ ਅਸਲੀ ਚਿਹਰਾ ਦਿਖਾ ਰਹੇ ਹੈ, ਜੋ ਇਨਕੀ ਔਕਾਤ ਹੈ ਯੇ ਵੋ ਦਿਖਾ ਰਹੇ ਹੈ। ਵੋ ਜੋ ਲੀਡਰ ਜੋ ਥਾ, ਜੋ ਲੀਡਰ ਇਸ ਵਕਤ ਅੰਦਰ ਹੈ, ਵੋ ਵੀ ਰੋਜ਼ਾਨਾ ਪੈਂਤਰੇ ਬਦਲਤਾ ਥਾ, ਕਭੀ ਪੂਰੀ ਪੂਰੀ ਐਕਸਟੈਂਸ਼ਨ ਪੂਰੀ ਉਮਰ ਕੀ ਐਕਸਟੈਂਸ਼ਨ ਦੇਤਾ ਥਾ ਬਾਜਵੇ ਕੋ, ਕਭੀ ਉਸਕੋ ਗਾਲੀਆਂ ਦੇਤਾ ਥਾ, ਕਭੀ ਉਸਕੇ ਪਾਉਂ ਪੜ ਜਾਤਾ ਥਾ। ਕੋਈ ਇੱਕ ਵੀ ਸਿਆਸੀ ਜਮਾਤ ਨਹੀਂ ਜਿਹੜੀ ਸੰਜੀਦਾ ਹੋ ਕੇ ਕਾਨੂੰਨ ਸਾਜ਼ੀ ਉੱਤੇ ਬਹਿਸ ਲਈ ਰਾਜ਼ੀ ਹੋਏ। ਮਹਿੰਗਾਈ, ਬਦਅਮਨੀ, ਇੰਤਹਾਬ, ਸੰਧੀ ਜੇ ਮਸਲਿਆਂ ਦੀ ਗੱਲ ਕਰੇ, ਇੱਕ ਪਿੱਟ ਸਿਆਪਾ ਹੈ ਜਿਹੜਾ ਮੁਲਕ ਦੇ 24 ਕਰੋੜ ਲੋਕਾਂ ਦੀ ਬੇਬਸੀ ਦਾ ਮਜ਼ਾਕ ਉਡਾ ਰਿਹਾ ਹੈ। ਹਜ਼ਾਰੋਂ ਸਾਲ ਨਰਗਿਸ ਆਪਣੀ ਬੇਨੂਰੀ ਪੇ ਰੋਤੀ ਹੈ, ਬੜੀ ਮੁਸ਼ਕਿਲ ਸੇ ਹੋਤਾ ਹੈ, ਚਮਨ ਮੇਂ ਦੀਦਾਰ ਪੈਦਾ, ਮੁਕਦਮੇ ਜਮਹੂਰੀਅਤ ਹੀ ਹੈ। ਮੇਰੇ ਭਾਈਓ, ਮੇਰੀ ਬਹਿਨੋ, ਮੇਰੇ ਦੋਸਤੋ, ਡੂ ਨਾਟ ਫਾਈਟ ਫੋਰ ਪਾਵਰ, ਡੋਂਟ ਗੋ ਇਨਟੂ ਪਾਵਰ ਪੋਲਿਟਿਕਸ, ਡੂ ਨਾਟ ਫਾਈਟ ਫੋਰ ਪਾਵਰ, ਫਾਈਟ ਫੋਰ ਦ ਪੀਪਲ ਆਫ ਪਾਕਿਸਤਾਨ। ਮਹਿਲ ਦੇ ਬਾਹਰ ਨਫ਼ਰਤ ਦੀ ਤਾਈਂ ਖੁਲਦੀ ਲੁੱਕ ਜੋ ਨਹੀਂ ਡਿੱਠੀ, ਤਾਈਂ ਭੁੱਖ ਦਾ ਨਾਂ ਸੁਣਿਆ ਸਖਣਾ, ਤਾਈਂ ਅੱਜ ਤਾਈਂ ਭੁੱਖ ਜੋ ਨਹੀਂ ਡਿੱਠੀ। ਆਮ ਬੰਦਾ ਜਦ ਕੌਮੀ ਅਸੈਂਬਲੀ 'ਚ ਹੋਣ ਵਾਲੇ ਅਜਿਹੇ ਤਮਾਸ਼ੇ ਵੇਖਦਾ ਹੈ ਤਾਂ ਉਹਦਾ ਜਮਹੂਰੀ ਨਿਜ਼ਾਮ ਤੋਂ ਹੀ ਯਕੀਨ ਉੱਠ ਜਾਂਦਾ ਹੈ। ਉਹਨੂੰ ਲੱਗਦਾ ਹੈ ਕਿ ਜਮਹੂਰੀਅਤ ਦੇ ਨਾਮ ਉੱਤੇ ਉਹਨੂੰ ਧੋਖੇ ਤੋਂ ਬਾਅਦ ਕੁਝ ਨਹੀਂ ਦਿੱਤਾ ਜਾ ਰਿਹਾ।